Ay, te lena se te. Calma, calma. Te lena se te. Jadi minni degi. Chal koi nahi. Oh, hai bad ja rahi. Kya baat hai, kya baat hai. वाह जी वाह, यही पिनी है जी जिड़िया तुसी देखना है, जिदी रेसिपी तुसी देखना है। यदि समग्री मैं तुहानू पहले ही लिखा दिना, यह बहुत स्वाद पिनिया बनाने लई तुहानू चाहिए जी। 2 किलो देसी घ्यो, 2.25 किलो आटा कणक का, 1.5 किलो शक्कर, 1/2 किलो खोआ, तो हाँ नाल 1/2 किलो ड्राई फ्रूट जिदे विच पाइया है गया बदाम, तो पाइया है गया काजू। दैट्स इट, सिर्फ ये चीज़ा चाहिए, यही इनग्रीडियंट्स चाहिए है। ये लाजवाब पिनिया बनाने लई अगे वीडियो करो कॉन्टीन्यू, तो देखो किदा बनदी ने पिनिया, वह भी मेरी दादी जी बनाएंगे। सत श्री अकाल जी, मैं तुहाडा अपना सतकीरत सिंह, ते ने जी मेरी दादी मम्मा वर्ल्ड के नंबर 1 शैफ मेरे लिए। मैं सारा कुछ जो भी सीखा मेरी दादी को सीखा, ये बहुत गुड कुकिंग करते हैं। तो हाँ, जो मेरे अज मेरी दादी ने बनाई है जी पिनिया। दादी सत श्री अकाल बोला जी, मेरे वालों दादी ने सत श्रीकाल बुलाती सारिया। तो अज बनावे जी आप पिनिया, तो दादी यदि कोई लड़ है वैसे भी मैंने सिटो पर कोई लड़ नहीं है। तो अज आप बनाने जी पिनिया, तो ये आप चाहिए होगा सब तो पहला देसी घ्यो 2 किलो, 2 किलो है ना, आप 2 किलो की बनानी अज। तो आटा कि है, 2.25 किलो, 2.25 किलो आटा, 2 किलो यह देसी घे, तो 2 किलो आटा, तो 1.5 किलो आप शक्कर चाहिए है, शक्कर। ते एक खोआ कितना, खोआ 1/2 किलो, ये 1/2 किलो है, 1/2 किलो खोआ, ते एक काजू बादाम, पाइया काजू, पाइया बादाम, पाइया काजू ते पाइया बादाम। वाह जी वाह, क्या बात है। बाकी जो जिदा जिदा बनता रहूगा मैं तुहानू सारा कुछ दसदा रहूगा। वीडियो थोड़ा जिहा गैप पिया, कुछ मैं फटड़ हो गया जी थोड़ा जिहा, हुण चलो फिर भी ठीक है। 15 दिन हो गए, हाथ माड़ा जिहा मेरा ठीक नहीं चल रहा। दादी फिर करिए शुरू आपां, चलो जी करो शुरू। सबसे पहले हमने बालनी है गैस, गैस में कोई घी डालना है, गैस गैस में कहता मैंने, कितना घी डालना है इसमें, थोड़ा है। आलो, ओके जी, फिर भी अंदाजे से कितना, बस इन्ने, बस इन्ने, ठीक है जी। 200 ग्राम, नहीं नहीं 200 ग्राम नहीं, गुल्लू 100 ग्राम भी नहीं है, 100 ग्राम, 100 ग्राम, हाँ जी। हुण आपां लेना जी खोआ, हाँ खोआ भुनना है घ्यो दे विच, ठीक है जी। मेरी फेवरेट चीज़ है जी कुकिंग, तो अज मैं नहीं कर सकता मेरे सत करके, हाथ थोड़ा ज्यादा फटड़ है, दादी करनगे, दादी वर्गी तो मैं कर भी नहीं सकता फिर। अच्छा, पिनिया बहुत तरह दियाँ होंदियाँ जी, बेसाबा तरह दियाँ पिनिया ने, किनियाँ पिनिया होंदियाँ जिहड़ियां कोई दे जांदा है, कोई आपां किसी तो बनवा लैंदे आ, कोई सीता राम वर्गे तो लै लैंदे आ, जां किसी दे घरों आ जांदी है। पर सब तो जी मैं घटिया पिनी लगती है जी होंगी है अलसी वाली पिनी, पर सेहत लिए बड़ी अच्छी होंगी है, कौड़ी कौड़ी जी। पर सब तो ज्यादा स्वाद जो कोई पिनी है ना, सब तो स्वाद पिनी वो यही रेसिपी है, बिल्कुल सिंपल तो बिल्कुल बेस्ट देसी पेंडू पिनी है, जिड़िया पिंड बहुत पहला तो दादी तुम भी छोटे होंगे यही पिनिया खाते थे, बिल्कुल यही गए ना 60-65 साल पहला तो, 70 साल पहला तो यही पिनिया खाते हो। दादी की दादी भी यही पिनिया बनाते, सेम रेसिपी नाल, अज मेरी दादी मैनू यह पिनिया खवाते हैं, गाँव मैं आपके पोते यही पिनिया खवाऊंगा, वो मैनू ही बनाया पैनिया जितने तक मिल लगता उदों तक तो खत्म हो जाना काम सारा पिनिया पुनिया वाला। ये पिनिया बेस्ट ने। अच्छा, मैं पिनिया ना जिवें मैं जिथे पढ़िया पिंड एरिए पढ़िया मैं जगराओं वाले पास, तो फ्रेंड्स घरे जाते ही उन्होंने घरे पिनिया खाता जी, तो पर अज की डेट च पिंड भी वह टेस्ट नहीं है, वह बहुत टेस्टी होंगी है, वह खोआ बहुत ज्यादा पा देंगे पिनिया च, जो मैं चीज़ देखी है, मैनू जो मेरी दादी बनाते हैं मैनू उही बेस्ट लगती है। बड़ी ताकत है इस पिनी दे विच, 3 पिनिया नाल 1 गिलास दुध का सवेरे घरों खा के लंघ जाओ, ये पिनिया का सारा दिन तुहानू जे रोटी नहीं खाओगे तो कोई चक्कर नहीं है, तुहाडी एनर्जी नहीं डाउन होगी, बिल्कुल स्टेबल रहूगी। गुरु भाई दिखाओ किन्ना कप ब्राउन करना खोआ, मम्मा अजे होर किन्ना टाइम करना, काफी टाइम अजे, काफी टाइम करना, बिल्कुल ब्राउन कर, बिल्कुल ब्राउन कर लेना, ठीक है जी। आ हो गया जी अपना खोआ पूरा ब्राउन, देखो गुल्लू भाजी किवें आण के हो क्यों छड के, हुण चिपक भी नहीं रहा बिल्कुल आले दुआले, तो जिदा का पहला से बहुत ज़्यादा डार्क ब्राउन हो गया, विच विच किते किते हल्के हल्के लंपी लंपी डार्क ब्राउन स्पॉट्स भी ने, हुण की करना दादी आपां,
कुकिंग का जी मैनू बहुत शौक है टुटे हाथ ना हम नहीं कर सकते पर खोल तो सकते ही है लो दादी फटो मैं थोड़ा कैंची ना कर दूंगा आ देखो जी ये खोआ अपना बिल्कुल आप ब्राउन कर लिया वाह जी वाह क्या बात है तो अपना देसी घ्यो गर्म हो रहा वड्डी कड़ाही दे विच हुण इहदे च मम्मा आप सीधा डायरेक्ट आटा ही पाउणा वा शक्कर शुक्कर बाद च सारा कुछ वो तो बने ते पाउणा है हजे आटा भुनना आप कुछ वेस्ट नहीं करेगा भुन कुछ नहीं वेस्ट करेगा निकल नहीं रहा मैं दिना कड़ाई कड़छी दिना मैं एक मिनट हलो माइक्रोवेव माड़ा गेड़ा कढ़ा लेंगे ना यदा फिर सौखा रहा चमक जी वाली चीज हाँ सच लै गुलू अपने तो दिमाग च भी नहीं आई थी जी अपना तर भी देना सी कोई भी माइक्रोवेव च फॉयल पेपर या फिर स्टील या फिर किसी कोई भी अन्न धातु की चीज़ है जी मतलब कोई भी मैटल है ਆਪਾਂ ਉਸ ਰਿਲੇਟਿਡ ਚੀਜ਼ ਆਪਾਂ ਮਾਈਕਰੋਵੇਵ 'ਚ ਨਹੀਂ ਰੱਖ ਸਕਦੇ ਪਰ ਜੇ ਅਵਨ ਹੈ ਅਵਨ ਦੇ ਵਿੱਚ ਰੱਖ ਸਕਦੇ ਅਵਨ 'ਚ ਪਲਾਸਟਿਕ ਨਹੀਂ ਰੱਖ ਸਕਦੇ ਪਲਾਸਟਿਕ ਪਿਘਲ ਜੂਗਾ ਜਨਰਲ ਨੌਲੇਜ ਲਈ ਪਤਾ ਤਾਂ ਸਾਰਿਆਂ ਨੂੰ ਹੋਊਗਾ ਹੀ ਪਰ ਫਿਰ ਵੀ ਮੈਂ ਕਿਹਾ ਮਾੜੀ ਮੋਟੀ ਨੌਲੇਜ ਆਪਾਂ ਸਾਂਝੀ ਕਰ ਦਿੰਦੇ ਹਾਂ ਕਿਆ ਬਾਤ ਹੈ ਜੀ ਵਾਹ ਜੀ ਵਾਹ ਗੁੱਲੂ ਭਾਜੀ ਹੈ ਅੱਜ ਸਾਰਾ ਟੱਬਰ ਲੱਗੂਗਾ ਆਪਣਾ ਪਿੰਨੀਆਂ ਬਣਾਉਣ ਨੂੰ ਮਜ਼ਾ ਤਾਂ ਹੀ ਹੈ ਗੁੱਲੂ ਭਾਜੀ ਅਸਲੀ ਵੀ ਸਾਰਾ ਟੱਬਰ ਰਲ ਕੇ ਚੀਜ਼ ਬਣਾਵੇ ਇਹ ਨਹੀਂ ਸਾਡੇ ਘਰ ਦਾ ਰੀਤੀ ਰਿਵਾਜ ਆ ਅਸੀਂ ਪਿੰਨੀ ਸ਼ੁਰੂ ਤੋਂ ਇਕੱਠੇ ਰਲ ਮਿਲ ਕੇ ਹੀ ਬਣਾਉਂਦੇ ਹਾਂ ਚੱਲ ਜੇ ਰਲ ਮਿਲ ਕੇ ਨਹੀਂ ਬਣਾਉਂਦੇ ਬਣਾਉਂਦੇ ਚਲੋ ਮੈਂ ਦਾਦੀ ਦਾ ਕਿਉਂ ਲੈ ਰਿਹਾ ਆਪਣਾ ਸਾਰਾ ਕ੍ਰੈਡਿਟ ਬਣਾਉਂਦੇ ਮੇਰੀ ਦਾਦੀ ਅਤੇ ਨਾਲ ਮੇਰੀ ਮੰਮੀ ਹੈਲਪ ਕਰਦੇ ਆ ਪਰ ਜਦੋਂ ਬਟਨ ਦੀ ਵਾਰੀ ਆਉਂਦੀ ਅਸੀਂ ਸਾਰਾ ਟੱਬਰ ਰਲ ਮਿਲ ਕੇ ਉੱਥੇ ਪਹੁੰਚ ਜਾਂਦੇ ਹਾਂ ਕਿਉਂਕਿ ਫਿਰ ਖਾਣ ਨੂੰ ਵੀ ਮਿਲਦੀ ਹੈ ਨਾ ਤਾਜ਼ੀਆਂ ਤਾਜ਼ੀਆਂ ਪਿੰਨੀਆਂ ਕਿਉਂ ਦਾਦੀ ਐਂਡ 'ਤੇ ਸਾਰਿਆਂ ਨੇ ਰਲ ਕੇ ਦਾਦਾ ਜੀ ਵੀ ਪਾਪਾ ਵੀ ਮੇਰੇ ਮੈਂ ਵੀ ਛੋਟਾ ਵੀ ਮੇਰਾ ਸਾਰਿਆਂ ਨੇ ਰਲ ਕੇ ਪਿੰਨੀਆਂ ਬਟਨ ਲੱਗ ਜਾਣਾ ਰਾਤ ਨੂੰ ਜਦੋਂ ਠੰਡਾ ਹੋ ਗਿਆ ਬੈਟਰ ਵਾਹ ਜੀ ਵਾਹ आ रहा गुल्लू भाजी मजा कोई फायदा नहीं गुल्लू भाजी जिम जिम लाने का करना एंड ते जे काम दादी नहीं हुंदा सारा कुछ है चलो हुण आपां वेट करनी है जी ये पूरा 100 डिग्रीज ते इहनू बॉयल करांगे अपना देसी घी इहनू जदों पूरा गर्म हो जाऊगा अपना क्लैरीफाइड बटर प्रोपर 100 डिग्रीज ते आ जाऊगा उस तों बाद आपां इहदे च आटा पा के भुन्नांगे जिवें आपां कड़ाह प्रसाद बनाने वो वाला प्रोसैस है फिलहाल दी घड़ी भी आपां जिवें देसी घी दे विच आटा पाउणा पर हाँ कड़ाह प्रसाद के इन्ना देसी घ्यो नहीं पैंदा जिन्ना इहदे च पैंदा बस प्रोसैस सेम है एवं सेम चीज़ा ना ला लियो बाकी हम देखते हैं की हुंदा जी आटा पाउण लगे मां हाँ जी पा लो पा लो घ्यो गर्म हो गया घ्यो फुल गर्म हो गया आटा पाउण लगे थोड़ा थोड़ा नाल हिला रहे हैं ओके जी ओके ओके ओ यार क्या खुशबू आ रही है गुल्लू भाजी आटा गया किन्ना मिले अच्छा जी हाथ टूटे का फायदा बहुत है घरे एन 5 स्टार मिलता अपा हिसाब किताब कुछ काम करने की लोड़ नहीं ना कुछ कर जिवें आप होटल जाके आप करते भी अपा कोई सारे काम अपने आपे होंगे हूँ आप मेरे तो आप सारे काम आपे ही होंगे जी बहुत फायदा हाथ टुटे का भी नुकसान भी है जिम नहीं लग रहा मेरे तो सब तो वड्डा नुकसान यही है क्या बात है जी हूँ तो गुल्लू भाजी मैं तो जी खतना कर रहा तो बहुत मेहनत वाला काम शुरू होने वाला है ना दादी वाह जी वाह क्या बात हूँ इन आप मम्मा किन्ने टाइम लिए भुनना फिर भी कितना टाइम लगू घंटा लगूगा 40 मिनट तो 1 घंटे के टाइम लगूगा इनू इनू बिल्कुल रेड होने ते मेरे हिसाब नाल इन्ना की टाइम लगूगा
ओके जीरो वेस्टेज कोई नहीं तुसी हाल ला लो फिर आपे ही कर लियो जिवें जिवें करना क्या बात है जी मम्मा जिवें ड्राई ड्राई जा हो गया ਇਹ ਹੁਣ ਘਿਓ ਜਾਂ ਕਿਵੇਂ ਮਤਲਬ ਥੋੜੀ ਦੇਰ ਰੁਕੇ ਛੱਡੂਗਾ ਘਿਓ ਛੱਡੂਗਾ ਇਹ ਜਦੋਂ ਇਹ ਪੱਕਣ ਭੁੱਜ ਗਿਆ ਜਦੋਂ ਓਕੇ ਜੀ ਓਕੇ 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 ਠੀਕ ਹੈ ਥੈਂਕ ਯੂ ਮੰਮਾ ਫੋਰ ਹੈਲਪਿੰਗ ਹੈਂ ਕੀ ਗੱਲ ਮੰਮਾ ਨਹੀਂ ਬੋਲਦੇ ਕੁਛ ਮੇਰੇ ਕੋਈ ਗੱਲ ਨਹੀਂ ਬੋਲਣ ਲਾ ਦਾਂਗੇ ਥੋੜ੍ਹੀ ਦੇਰ 'ਚ ਮੰਮੀ ਦੀਆਂ ਵੀ ਰੈਸਪੀਜ਼ ਪਾਇਆ ਕਰੂੰਗਾ ਯੂਟਿਊਬ 'ਤੇ ਜਿੰਨਾ ਚਿਰ ਹੱਥ ਨਹੀਂ ਚੱਲਦਾ ਵਾਹ ਜੀ ਵਾਹ ਐਨ ਪਿੰਨੀਆਂ ਕੜਕੜ ਸਵਾਦ ਆ ਰਿਹਾ ਇਹ ਹਜੇ ਆਟਾ ਪੂਰਾ ਹਜੇ ਹੋਰ ਕਿੰਨਾ ਕੁ ਟਾਈਮ ਲੱਗਣਾ ਵਾ ਅੱਧਾ ਘੰਟਾ ਹੋਰ ਲੱਗੂਗਾ ਅੱਧਾ ਘੰਟਾ ਹੋ ਗਿਆ ਜੀ ਅੱਧਾ ਘੰਟਾ ਹਜੇ ਹੋਰ ਲੱਗੂਗਾ ਆਪਣੇ ਕੰਮ ਨੂੰ ਤੇ ਇੱਕ ਵਾਰੀ ਗਲੂਕੋਜ਼ ਦਿਖਾ ਦੋ ਜੇ ਕਿੰਨਾ ਕੁ ਬਰਾਊਨ ਹੋਇਆ ਤੇ ਐਂਡ ਤੇ ਜਿੰਨਾ ਟੋਟਲ ਬਰਾਊਨ ਹੋਊਗਾ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਹੁਣ ਮੇਰੇ ਪਾਪਾ ਵੀ ਆ ਗਏ ਨੇ ਮੈਂ ਤੁਹਾਨੂੰ ਕਹਿਣਾ ਸਾਡੀ ਫੈਮਿਲੀ ਪੂਰੀ ਰਲ ਕੇ ਪਿੰਨੀਆਂ ਬਣਾਉਂਦੀ ਹੈ ਇਹ ਚੀਜ਼ ਹੀ ਬੜੀ ਸਵਾਦ ਹੈ ਜੀ ਇਹਦਾ ਤਾਂ ਕੋਈ ਤੋੜਨੀ ਆ ਸਾਡੇ ਘਰ ਦੀ ਪਿੰਨੀਆਂ ਦਾ ਪੱਕੀ ਗੱਲ ਹੁਣ ਤੁਹਾਡੇ ਨਾਲ ਮੈਂ ਰੈਸਪੀ ਸ਼ੇਅਰ ਕਰ ਰਿਹਾ ਬਣਾ ਕੇ ਦੇਖੋ ਆਪਣੇ ਆਪਣੇ ਘਰੇ ਆਪਣੀ ਦਾਦੀਆਂ ਨੂੰ ਮੰਮੀਆਂ ਨੂੰ ਦੱਸ ਦਿਖਾ ਦਿਓ ਇੱਕ ਵਾਰੀ ਵੀਡੀਓ ਉਹਨਾਂ ਨੇ ਬਣਾ ਲਈ ਹੈ ਮਾੜੀ ਮੋਟੀ ਕਿਤੇ ਇੱਧਰ ਉੱਧਰ ਹੋਊਗੀ ਰੈਸਪੀ ਫਿਰ ਤਕਰੀਬਨ ਸਾਰਿਆਂ ਦੀ ਸੇਮ ਹੀ ਹੁੰਦੀ ਹੈ ਤੇ ਜਦੋਂ ਏਦਾਂ ਦੀ ਬਣਾ ਲਓਗੇ ਤੁਸੀਂ ਕਹਿਣਾ ਸਵਾਨ ਅੱਲਾ ਬਿਸਮਿਲ੍ਲਾ ਮਜ਼ਾ ਆ ਗਿਆ ਜੀ ਪਹਿਲਾਂ ਜੀ ਥੋੜਾ ਥੋੜਾ ਸੀਗਾ ਖੁਰਦਰਾ ਜਿਹਾ ਹੁਣ ਹੋ ਗਿਆ ਐਨ ਪੋਲਾ ਪੋਲਾ ਹਨਾ ਦਾਦੀ ਇਹੀ ਹੈ ਪਛਾਣੇ ਦੀ ਹਾਂ ਘਿਓ ਛੱਡ ਰਿਹਾ ਵੀ ਹੁਣ ਘਿਓ ਛੱਡ ਰਿਹਾ ਪਰ ਹਜੇ ਸਾਈਡਾਂ ਤੇ ਆਊਗਾ ਘਿਓ ਹਨਾ ਹਾਂ ਹਜੇ ਘਿਓ ਛੱਡੂਗਾ ਹੋਰ ਫੇਰ ਭੁੱਜੂਗਾ ਫੇਰ ਭੁੱਜੂਗਾ ਹੁਣ ਵੈਸੇ ਭੁੱਜ ਰਿਹਾ ਹਜੇ ਭੁੱਜ ਰਿਹਾ ਵਾ ਖੁਸ਼ਬੂ ਆਉਣ ਲੱਗ ਗਈ ਵਧੀਆ ਵਾਲੀ ਪੂਰੀ ਹਨਾ ਕਿਆ ਬਾਤ ਹੈ ਜੀ ਅੱਛਾ ਵੀਵਰਸ ਅੱਗੇ ਨਾ ਪਿੰਨੀਆਂ ਆਪਣੇ ਘਰੇ ਜਦੋਂ ਆਪਣਾ ਜਿਹੜਾ ਕਾਜੂ ਬਦਾਮ ਨੇ ਨਾ ਵਿੱਚੋਂ ਇੱਕ ਕੱਟ ਕੇ ਇੱਦਾਂ ਹੀ ਸਾਬਤ ਹੀ ਪਾਏ ਹੁੰਦੇ ਸੀਗੇ ਮੈਨੂੰ ਨਾ ਮੈਨੂੰ ਚੰਗੇ ਲੱਗਣ ਮੈਨੂੰ ਵੈਸੇ ਮੈਨੂੰ ਬਿਲਕੁਲ ਚੰਗੇ ਨਹੀਂ ਲੱਗਦੇ ਸੀ ਵੀ ਇੱਦਾਂ ਕਰਕੇ ਵੀ ਪੈਂਦੇ ਕਾਜੂ ਵੀ ਵਿੱਚ ਐਡੇ ਐਡੇ ਬਾਈਟ ਆਉਂਦੇ ਆ ਵਿੱਚ ਕਿਸ਼ਮਿਸ਼ ਆਉਣੀ ਸੌਗੀ ਤੋਂ ਮੈਂ ਅਲਰਜਿਕ ਹਾਂ ਥੋੜ੍ਹਾ ਜਿਹਾ ਅਤੇ ਫਿਰ ਹੁਣ ਆਪਾਂ ਨਾ ਬਿਲਕੁਲ ਚੂਰਾ ਕਰਕੇ ਪਾਉਂਦੇ ਹਾਂ ਵੀ ਤੱਤ ਵੀ ਆਉਣ ਵਿੱਚ ਕਾਜੂ ਬਦਾਮਾਂ ਦੇ ਹਲਕਾ ਮਲਕਾ ਟੇਸਟ ਵੀ ਆਵੇ ਪਰ ਜਿਹੜਾ ਖੜਾ ਡਰਾਈ ਫਰੂਟ ਮੈਨੂੰ ਤਾਂ ਨਾ ਮੈਨੂੰ ਗਜਰੇਲੇ 'ਚ ਚੰਗਾ ਲੱਗੇ ਨਾ ਮੈਨੂੰ ਕਿਸੇ ਵੀ ਹਲਵੇ 'ਚ ਚੰਗਾ ਲੱਗੇ ਕੋਈ ਵੀ ਡਰਾਈ ਫਰੂਟ ਇੱਦਾਂ ਖਾ ਲਓ ਪਰ ਯਾਰ ਕਿਉਂ ਮਿੱਠੀਆਂ ਚੀਜ਼ਾਂ 'ਚ ਪਾ ਕੇ ਉਹਨਾਂ ਦਾ ਨਾਸ ਮਾਰਨਾ ਮੇਰੇ ਹਿਸਾਬ ਦੇ ਨਾਲ ਉਹਨਾਂ ਨੂੰ ਇਕੱਲੇ ਹੀ ਖਾਣਾ ਚਾਹੀਦਾ ਪਰ ਆਪਾਂ ਫਿਰ ਵੀ ਇਹਦੇ 'ਚ ਆਪਾਂ ਕ੍ਰਸ਼ ਕਰਕੇ ਪਾਵਾਂਗੇ ਬਹੁਤ ਗੁੱਡ ਲੱਗਦਾ ਤੁਸੀਂ ਵੀ ਆਹ ਗੱਲ ਮੇਰੀ ਮੰਨਿਓ ਬਿਲਕੁਲ ਪੂਰਾ ਚੰਗੀ ਤਰ੍ਹਾਂ ਕਾਜੂ ਬਦਾਮ ਦਾ ਚੂਰਾ ਕਰਕੇ ਪਾਏ ਤੁਸੀਂ ਕੋਈ ਹੋਰ ਵੀ ਪਾਉਣਾ ਚਾਹੁੰਦੇ ਹੋ ਤੁਸੀਂ ਉਹ ਵੀ ਪਾ ਸਕਦੇ ਹੋ ਪਰ ਅਖਰੋਟ ਨਾ ਪਾਇਓ ਅਖਰੋਟਾਂ ਨਾਲ ਤਾਂ ਸੱਤੇ ਨਾਲ ਵੱਜਣਾ ਲਓ ਜੀ ਇੱਦਾਂ ਦਾ ਹੋ ਗਿਆ ਹੁਣ ਆਟਾ ਭੁੱਜ ਕੇ ਮੰਮਾ ਬੰਦ ਕਰਨ ਲੱਗੇ ਹੋ ਕਰ ਦਿਓ ਫਿਰ ਬੰਦ ਆਟਾ ਭੁੱਜ ਗਿਆ ਲਾਲ ਹੋ ਗਿਆ ਤੇ ਹੁਣ ਇਹਦੇ ਵਿੱਚ ਅਸੀਂ ਖੋਆ ਪਾਉਣ ਲੱਗੇ ਓਕੇ ਖੋਆ ਚੱਕਾ ਹਾਂਜੀ ਗਰਮ ਕਰਨਾ ਗਾ ਓਕੇ ਹੋ ਗਿਆ ਤਾਂ ਪਾਓ ਇਹਦੇ 'ਚ ਚਸ਼ਮਾ ਫੜਿਆ ਇਹਨੂੰ ਪਹਿਲਾਂ ਇਹਦੇ 'ਚ ਨਾ ਆਪਾਂ ਖੁਰਦਰਾ ਖੁਰਦਰਾ ਕਰ ਲਈਏ ਅੱਡ ਅੱਡ ਗਿਆ ਗਰਮ ਤਾਂ ਨਹੀਂ ਹੈ ਜ਼ਿਆਦਾ ਨਹੀਂ ਛੱਡ ਦੇ ਠੀਕ ਹੈ ਜੀ ਆਪਾਂ ਮੈਂ ਸ਼ੱਕਰ ਵਾਲੀ ਪਿੰਨੀਆਂ ਬਣਾਉਣੀਆਂ ਹਾਂਜੀ ਹਾਂਜੀ ਉਹਦਾ ਰੀਜ਼ਨ ਦੱਸੋਗੇ ਰੀਜ਼ਨ ਜਿਨ੍ਹਾਂ ਨੂੰ ਸ਼ੂਗਰ ਹੈ ਉਹ ਵੀ ਖਾ ਸਕਦੇ ਨੇ ਓਕੇ ਅੱਜ ਕੱਲ੍ਹ ਲੋਕ ਚੀਨੀ ਵੈਸੇ ਹੀ ਘੱਟ ਖਾ ਰਹੇ ਨੇ ਇਸ ਕਰਕੇ ਸ਼ੱਕਰ ਜ਼ਿਆਦਾ ਫਾਇਦੇਮੰਦ ਹੈ ਠੀਕ ਹੈ ਜੀ ਤੁਸੀਂ ਸ਼ੱਕਰ ਵਾਲੀਆਂ ਬਣਾਓ ਟੇਸਟੀ ਵੀ ਨੇ ਅਤੇ ਇਹਦਾ ਸ਼ੂਗਰ ਵਾਲਾ ਬੰਦਾ ਆਰਾਮ ਨਾਲ ਖਾ ਸਕਦਾ ਇਹ ਮੇਰੀ ਦਾਦੀ ਡਾਇਬਟਿਕ ਨੇ ਥੋੜ੍ਹੇ ਜਿਹੇ ਜ਼ਿਆਦਾ ਨਹੀਂ ਪਰ ਉਹ ਬਹੁਤ ਪਰਹੇਜ਼ ਰੱਖਦੇ ਚੀਜ਼ਾਂ ਤੋਂ ਮਿੱਠੀ ਨਾ ਚਾਹ ਪੀਂਦੇ ਆ ਕੁਛ ਪਰ ਪਿੰਨੀਆਂ ਚੀਜ਼ ਹੀ ਇਹ ਜਿਹੀ ਜੀ ਘਰੇ ਬਣਨਗੀਆਂ ਉਹ ਤੋਂ ਦਾਦੀ ਆਪਣੇ ਹੱਥੀਂ ਬਣਾਉਣਗੀਆਂ ਨਹੀਂ ਖਾਣਗੀਆਂ ਕਿਤੇ ਅਤੇ ਸ਼ੱਕਰ ਵਾਲੀ ਪਿੰਨੀ ਬਣਾਓ ਮੈਨੂੰ ਤਾਂ ਖੰਡ ਵਾਲੀ ਨਾਲੋਂ ਸ਼ੱਕਰ ਵਾਲੀ ਹੀ ਜ਼ਿਆਦਾ ਵਧੀਆ ਲੱਗਦੀ ਹੈ ਖੰਡ ਵਾਲੀ ਜਿਵੇਂ ਕਚਰ ਕਚਰ ਮੂੰਹ 'ਚ ਖੰਡ ਆਉਂਦੀ ਰਹਿੰਦੀ ਹੈ ਪਰ ਇਹਦੇ 'ਚ ਇੱਦਾਂ ਦਾ ਕੁਛ ਨਹੀਂ ਹੈ ਵਾਹ ਜੀ ਵਾਹ ਬੇਬੇ ਉਹ ਥੱਲੋਂ ਬੰਦ ਕਰਤਾ ਗਿਆ ਤੁਸੀਂ ਇਹਨੂੰ ਆ ਗਏ ਮਿਕਸ ਕਰਨ ਦੀ ਵਾਰੀ ਕਿਆ ਬਾਤ ਆ ਗੁੱਲੂ ਭਾਜੀ ਤੁਹਾਨੂੰ ਪਤਾ ਅੱਗੇ ਮੈਨੂੰ ਕੋਲੇ ਵੀ ਨਹੀਂ ਆਉਂਦੇ ਪਹਿਲੀ ਵਾਰੀ ਹੋ ਰਿਹਾ ਪਿੰਨੀਆਂ ਮੈਂ ਨਾਲ ਬਣਾ ਰਿਹਾ ਮੇਰੀ ਲਾਈਫ 'ਚ ਵਿਊਰਸ ਪਹਿਲੀ ਵਾਰੀ ਹੋ ਰਿਹਾ ਹੈ ਕਿ ਮੈਂ ਰਲ ਕੇ ਨਾਲ ਦਾਦੀ ਦੇ ਪਿੰਨੀਆਂ ਮੇਰਾ ਕੰਮ ਸੀ ਸਿਰਫ ਬਟਨ ਦਾ ਉਹ ਕਿਹੜੀ ਜੇਠੇ ਪੁੱਤ ਵਾਲੀ ਕਿਹੜੀ ਗੱਲ ਹੁੰਦੀ ਹੈ ਬੇਬੇ ਕਹਾਵਤ ਜੀ ਦੱਸੋਗੇ ਮਾੜੀ ਜੀ ਹੈਂ ਉਦੋਂ ਤਾਂ ਕਹਿੰਦੇ ਹੁੰਦੇ ਹੋ ਕਹਿੰਦੇ ਮੈਨੂੰ ਨਹੀਂ ਪਤਾ ਵਾਹ ਜੀ ਕਿਆ ਬਾਤ ਹੈ ਅਮਾ ਇਹ ਮਿਕਸ ਵਧੀਆ ਹੋ ਰਹੀ ਹੈ ਛੋਟੇ ਨਾਲ ਲੈ ਛੱਡੋ ਮੈਂ ਕਰਦਾ ਛੱਡੋ ਇੱਕ ਮਿੰਟ ਮੈਂ ਕਰ ਦੇਣਾ ਛੱਡ ਦਿਓ ਮੈਂ ਛੇਤੀ ਹੋ ਗਿਆ ਕਿਆ ਬਾਤ ਹੈ ਜੀ ਆਹ ਦੇਖੋ ਜੀ ਇਹ ਸਿਜ਼ਲਿੰਗ ਹੋ ਰਹੀ ਹੈ ਘਿਓ ਜਿਹਾ ਛੱਡ ਰਿਹਾ ਸਾਰਾ ਕੁਛ ਇਹ ਵਾਹ ਜੀ ਵਾਹ ਗੁੱਲੂ ਭਾਜੀ
ਹੁਣ ਮੈਂ ਚ ਸ਼ੱਕਰ ਪੈਣੀ ਆ ਸ਼ੱਕਰ ਇਹ ਠੰਡਾ ਕਰਕੇ ਪਾਉਣੀ ਆ ਸ਼ੱਕਰ ਅੱਛਾ ਠੰਡਾ ਕਰਕੇ ਉਹ ਹਾਂ ਸੱਚ ਮੈਂ ਕਿਵੇਂ ਆਹ ਗੱਲ ਕਿਵੇਂ ਭੁੱਲ ਗਿਆ ਯਾਰ ਮੈਂ ਓਕੇ ਹੁਣ ਇਹਨੂੰ ਠੰਡਾ ਕਰਨਾ ਰੂਮ ਟੈਂਪਰੇਚਰ ਤੇ ਕਰਨਾ ਕਿ ਠੰਡਾ ਕਰਨਾ ਠੰਡਾ ਕਰਨਾ ਜਿਹਦੇ ਵਿੱਚ ਕੋਸਾ ਜਿਹਾ ਹੱਥ ਪੈ ਸਕੇ ਅੱਛਾ ਵੀ ਉਹ ਚ ਹੱਥ ਪਾ ਸਕੀ ਆਪਾਂ ਕਿਉਂਕਿ ਫਿਰ ਬੱਟਣਾ ਵੀ ਹੈ ਹਾਂ ਓਕੇ ਜੀ ਜੇ ਆਪਾਂ ਗਰਮ ਵਿੱਚ ਪਾਵਾਂਗੇ ਤਾਂ ਪਾਣੀ ਛੱਡ ਜੇਗੀ ਸ਼ੱਕਰ ਠੀਕ ਹੈ ਜੀ ਹਾਂ ਛੱਡੂਗੀ ਮਤਲਬ ਰੂਮ ਟੈਂਪਰੇਚਰ ਤੇ ਉਹ ਥੋੜਾ ਜਿਹਾ ਮਤਲਬ ਨਿੱਘਾ ਜਿਹਾ ਰੱਖਣਾ ਸਰਦੀਆਂ ਦੇ ਹਿਸਾਬ ਨਾਲ ਠੰਡਾ ਹੀ ਨਹੀਂ ਕਰ ਲੈਣਾ ਬਿਲਕੁਲ ਕਿਆ ਬਾਤ ਹੈ ਜੀ ਇਹਨੂੰ ਦਈਏ ਹੁਣ ਆਪਾਂ 10 ਮਿੰਟ ਗੇੜਾ ਹਨਾ ਦਾਦੀ ਕਿਆ ਬਾਤ ਹੈ ਜੀ ਯਾਰ ਗੁੱਲੂ ਭਾਜੀ ਐ ਕਰਦਾ ਨਾ ਮੈਨੂੰ ਤਾਂ ਮਿਸਤਰੀਆਂ ਦੀ ਫੀਲਿੰਗ ਜੀ ਆ ਰਹੀ ਹੈ ਇਹਦੇ ਵਿੱਚ ਅਸੀਂ ਹੁਣ ਡਰਾਈ ਫਰੂਟ ਪਾ ਰਹੇ ਹਾਂ ਓਕੇ ਜੀ ਬੂਰਾ ਕੀਤਾ ਹੈ ਨਾ ਹਾਂ ਥੋੜੇ ਬੋਤੇ ਕਾਜੂ ਵੀ ਆ ਇਹ ਗੁੱਲੂ ਭਾਜੀ ਹੈਗਾ ਕਾਜੂ ਬਦਾਮ ਅੱਛਾ ਪਾਈਏ ਹੀ ਕਾਜੂ ਪਾਈਏ ਹੀ ਬਦਾਮ ਇਹ ਰੈਸਪੀ ਦੇ ਹਿਸਾਬ ਨਾਲ ਇੰਨੇ ਕੀ ਪੈਣੇ ਆ ਤੁਸੀਂ ਆਪਣੇ ਹਿਸਾਬ ਨਾਲ ਜੇ ਵੱਧ ਪਾਉਣੀ ਆ ਵੱਧ ਪਾ ਲਓ ਫਿਰ ਇਹਦਾ ਹੀ ਸਵਾਦ ਆਈ ਜਾਣਾ ਮਜ਼ਾ ਜਾ ਨਹੀਂ ਆਉਣਾ ਪਾਉਣ ਨੂੰ ਆਪਾਂ ਖੋਆ ਵੀ ਜ਼ਿਆਦਾ ਪਾ ਸਕਦੇ ਹਾਂ ਆਪਣੇ ਹੱਥ 'ਚ ਪਰ ਮੇਰੇ ਹਿਸਾਬ ਨਾਲ ਮੇਰੀ ਬੈਸਟ ਰੈਸਪੀ ਮੇਰੀ ਫੇਵਰੇਟ ਰੈਸਪੀ ਇਹੀ ਹੈ ਸਮੱਗਰੀ ਬਿਲਕੁਲ ਇੰਨੀ ਕੀ ਲਿਖਣੀ ਹੈ ਆਪਾਂ ਐਂਡ ਤੇ ਜਾਂ ਸਟਾਰਟਿੰਗ ਤੇ ਗੁੱਲੂ ਭਾਜੀ ਲਿਖ ਦਾਂਗੇ ਯਾਰ ਸਮੱਗਰੀ ਕਿਹੜੀ ਗੱਲ ਹੋ ਗਈ ਹੈ ਕਿ ਨਹੀਂ ਪਤਾ ਲੱਗ ਜੇ ਸਾਰਿਆਂ ਨੂੰ ਜਿਹੜੇ ਬਾਹਰ ਕੈਨੇਡਾ ਬੈਠੇ ਆ ਨਾ ਵੀਰ ਭਰਾ ਆਪਣੇ ਉਹ ਤਰਸਦੇ ਆਈਆਂ ਚੀਜ਼ਾਂ ਪਰ ਨਹੀਂ ਤਰਸਦੇ ਉਹਨਾਂ ਦੀਆਂ ਮੰਮੀਆਂ ਹੁਣ ਕੈਨੇਡਾ ਜੀ ਨੇ ਮੇਰੇ ਤਾਂ ਸਾਰੇ ਯਾਰ ਦੋਸਤਾਂ ਦੀ ਮੰਮੀਆਂ ਜਿਹੜੇ ਜਿਹੜੇ ਕੈਨੇਡਾ ਪਹੁੰਚੇ ਉਹ 6 ਮਹੀਨਿਆਂ ਬਾਅਦ ਹੀ ਪਹੁੰਚ ਜਾਂਦੇ ਉੱਥੇ ਜਾ ਕੇ ਦੇ ਤੇਰੇ ਦੀ ਸਾਗ ਵੀ ਸਾਰਾ ਕੁਝ ਵਿੱਚ ਹੀ ਕਿਆ ਬਾਤ ਹੈ ਜੀ ਚਲੋ ਭਾਜੀ ਨੂੰ ਕਰੀਏ ਮਿਕਸ ਠੰਡੇ ਆਉਂਦਾ ਕਰੀਏ ਫਿਰ ਹੁਣ ਵੇਟ ਆਪਣਾ ਜੀ ਇਹ ਮਿਸ਼ਰਣ ਹੋ ਗਿਆ ਜੀ ਹੁਣ ਥੋੜਾ ਜਿਹਾ ਠੰਡਾ ਹੁਣ ਵਾਰੀ ਹੈ ਦਾਦੀ ਇਹਦੇ ਸ਼ੱਕਰ ਪਾਉਣ ਦੀ 1.5 ਕਿਲੋ ਸ਼ੱਕਰ 1.5 ਕਿਲੋ ਸਰ ਇਸ ਸਮੱਗਰੀ ਦੇ ਹਿਸਾਬ ਨਾਲ 1.5 ਕਿਲੋ ਸ਼ੱਕਰ ਜੀ ਕਿਆ ਬਾਤ ਹੈ ਅੱਛਾ ਜਿਹੜੀ ਗੁਣਾ ਕਰਨ ਵਾਲੀ ਇਹ ਸਾਰੀਆਂ ਚੀਜ਼ਾਂ ਸਮੱਗਰੀ ਦੇ ਬਰਾਬਰ ਹੀ ਰੱਖਣੀਆਂ ਵਧਾਣੀ ਘਟਾਣੀ ਨਹੀਂ ਤਾਂ ਤੁਹਾਡਾ ਘੋਲੂਆ ਕੁਝ ਹੋਰ ਹੀ ਹੋ ਜਾਊਗਾ ਇਹ ਮੇਰੀ ਗਰੰਟੀ ਹੈ ਤੁਹਾਨੂੰ ਕਰਾਂ ਮਿਕਸ ਮਾੜਾ ਮਾੜਾ ਮੈਂ ਹਾਂਜੀ ਵਾਹ ਜੀ ਵਾਹ ਉਹ ਸ਼ੱਕਰ ਵਾਲੀਆਂ ਪੀਨੀਆਂ ਸਾਰੇ ਖਾ ਸਕਦੇ ਆ ਖੰਡ ਵਾਲੀਆਂ ਸਾਰੇ ਨਹੀਂ ਖਾ ਸਕਦੇ ਜਿਹੜੇ ਡਾਇਬੀਟਿਕ ਨੇ ਫਾਇਦਾ ਤਾਂ ਹੈ ਹੀ ਆ ਸ਼ੱਕਰ ਦਾ ਗੁੱਲੂ ਭਾਜੀ ਬਹੁਤ ਨਾਲੇ ਲੋਕ ਹੁਣ ਮਿੱਠਾ ਵੈਸੇ ਘੱਟ ਖਾਂਦੇ ਮਿੱਠਾ ਵੈਸੇ ਘੱਟ ਖਾਂਦੇ ਸਹੀ ਗੱਲ ਨਾਲੇ ਮਮਾ ਸ਼ੱਕਰ ਵਾਲੀ ਜ਼ਿਆਦਾ ਸਵਾਦ ਲੱਗਦੀ ਹੈ ਯਾਰ ਖੰਡ ਵਾਲੀ ਇੰਨੀ ਸਵਾਦ ਵੀ ਨਹੀਂ ਲੱਗਦੀ ਆਪਾਂ ਅੱਗੇ ਦਾਦੀ ਆਪਾਂ ਸ਼ੱਕਰ ਆਪਣਾ ਖੰਡ ਵਾਲੀ ਵੀ ਬਣਾਉਂਦੇ ਹੁੰਦੇ ਸੀ ਗੁੜ ਵਾਲੀਆਂ ਬਣਾਉਂਦੇ ਸੀ ਕਦੋਂ ਦੀ ਗੱਲ ਹੈ ਇਹ ਪਹਿਲਾਂ ਕਿੰਨਾ ਕੁ 10-15 ਸਾਲ ਪੁਰਾਣੀ ਗੱਲ ਹੋਣੀ ਮੇਰੇ ਤਾਂ ਉਹ ਜ਼ਿਆਦਾ ਪੁਰਾਣੀ ਮੈਨੂੰ ਯਾਦ ਹੀ ਨਹੀਂ ਹੈਗੀ ਉਦੋਂ ਦੀ ਗੱਲ ਹੈ ਜਦੋਂ ਅਸੀਂ ਭੱਜ ਜਾਂਦੇ ਹੁੰਦੇ ਸੀਗੇ ਕੋਲੇ ਬਹਿਣ ਤੋਂ ਸ਼ੱਕਰ ਉਹ ਵੀ ਬੜੀ ਸਵਾਦ ਲੱਗਦੀ ਆ ਸ਼ੱਕਰ ਚ ਗੁੱਲੂ ਭਾਜੀ ਤੁਹਾਨੂੰ ਉਹ ਵਾਲੀ ਸ਼ੱਕਰ ਵਧੀਆ ਲੱਗਦੀ ਨਾ ਰਿਸ਼ੀ ਵਾਲੀ ਜਿਹ ਚ ਮੜਾ ਜਾਂ ਨਾਰੀਅਲ ਦਾ ਬਰਾਦਾ ਪਾਇਆ ਹੁੰਦਾ ਉਦਾਂ ਕਿਉਂ ਵੀ ਗਰਮ ਕੀਤੀ ਹੋਏ ਨਾ ਕਿਉਂ ਆਪਾਂ ਮਮਾ ਇਹਨੂੰ ਕਿੰਨਾ ਟਾਈਮ ਰੱਖਿਆ ਵੀ ਠੰਡਾ ਹੋ ਜਾਵੇ ਅੱਧਾ ਘੰਟਾ ਰੱਖਿਆ ਪੱਖਾ ਲਾ ਕੇ ਕਿਆ ਬਾਤ ਹੈ ਜੀ ਕਿਆ ਬਾਤ ਹੈ ਅੱਧਾ ਘੰਟਾ ਪੱਖਾ ਲਾ ਕੇ ਇਹ ਹੁਣ ਮਿਕਸ ਹੋਣਾ ਸਾਰਾ ਕੱਢਦਾ ਬਾਹਰ ਦਾ ਕੋਈ ਕੰਮ ਨਹੀਂ ਹੁਣ ਕਿਆ ਬਾਤ ਹੈ ਪਾਣੀ ਚਾਹੀਦਾ ਵੀ ਫੜਾ ਦਿਆ